ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਬਣਾਉਣਾ ਦੱਸੂਗੀ ਇਹ ਵਾਲਾ ਡਿਜ਼ਾਈਨ। ਇਸ ਡਿਜ਼ਾਈਨ ਨੂੰ ਬਣਾਉਣ ਦੇ ਲਈ ਸਿਲਾਈ ਉੱਪਰ 9 ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਚਾਹੀਦੇ ਨੇ ਤੇ 3 ਕੁੰਡੇ ਵੱਧ। ਚਲੋ ਜੀ ਸ਼ੁਰੂ ਕਰਦੇ ਹਾਂ ਡਿਜ਼ਾਈਨ ਬਣਾਉਣਾ। ਪਹਿਲੀ ਸਿਲਾਈ ਸਿੱਧੀ ਸਾਈਡ, ਪਹਿਲੇ 3 ਕੁੰਡੇ ਉਲਟੇ ਬਣਾਂਗੇ। 1 2 3 ਧਾਗਾ ਦੂਸਰੀ ਸਾਈਡ 1 2 3 3 ਕੁੰਡੇ ਛੱਡ ਕੇ ਐਕਸਟਰਾ ਕੁੰਡਾ ਬਣਾਵਾਂਗੇ। ਇਸ ਕੁੰਡੇ ਨੂੰ ਇਸ ਤਰ੍ਹਾਂ ਲੂਜ਼ ਰੱਖਾਂਗੇ। 6 ਕੁੰਡੇ ਸਿੱਧੇ ਬਣਾਂਗੇ। 1 2 3 4 5 6 ਧਾਗਾ ਆਪਣੀ ਸਾਈਡ 3 ਕੁੰਡੇ ਉਲਟੇ 1 2 3 ਧਾਗਾ ਦੂਸਰੀ ਸਾਈਡ 1 2 3 3 ਕੁੰਡੇ ਛੱਡ ਕੇ ਇੱਥੋਂ ਇੱਕ ਐਕਸਟਰਾ ਕੁੰਡਾ ਬਣਾਵਾਂਗੇ। ਇਸ ਕੁੰਡੇ ਨੂੰ ਇਸ ਤਰ੍ਹਾਂ ਲੂਜ਼ ਰੱਖਾਂਗੇ। 6 ਕੁੰਡੇ ਸਿੱਧੇ ਬਣਾਂਗੇ। 1 2 3 4 5 6 ਧਾਗਾ ਆਪਣੀ ਸਾਈਡ 3 ਕੁੰਡੇ ਉਲਟੇ 1 2 3 ਧਾਗਾ ਦੂਸਰੀ ਸਾਈਡ 1 2 3 3 ਕੁੰਡੇ ਛੱਡ ਕੇ ਇੱਕ ਐਕਸਟਰਾ ਕੁੰਡਾ ਬਣਾਵਾਂਗੇ। ਇਸ ਕੁੰਡੇ ਨੂੰ ਇਸ ਤਰ੍ਹਾਂ ਲੂਜ਼ ਰੱਖਾਂਗੇ ਤੇ 6 ਕੁੰਡੇ ਸਿੱਧੇ ਬਣਾਂਗੇ। 1 2 3 4 5 6 ਧਾਗਾ ਆਪਣੀ ਸਾਈਡ ਲਾਸਟ ਦੇ 3 ਕੁੰਡੇ ਉਲਟੇ ਬਣਾਂਗੇ। 1 2 3 ਪਹਿਲੀ ਸਿਲਾਈ ਬੁਣ ਕੇ ਕੰਪਲੀਟ ਕਰ ਲਈ। ਦੂਸਰੀ ਸਿਲਾਈ ਉਲਟੀ ਸਾਈਡ 3 ਕੁੰਡੇ ਉਲਟੇ ਬਣਾਂਗੇ। 1 2 3 ਅੱਗੇ ਵਾਲੇ 1 2 3 3 ਕੁੰਡੇ ਛੱਡ ਕੇ ਇਸ ਤਰ੍ਹਾਂ ਅੱਗੇ ਦੀ ਸਿਲਾਈ ਪਿੱਛੇ ਨੂੰ ਪਾ ਕੇ ਇੱਕ ਐਕਸਟਰਾ ਕੁੰਡਾ ਬਣਾਵਾਂਗੇ। ਇਸ ਕੁੰਡੇ ਨੂੰ ਇਸ ਤਰ੍ਹਾਂ ਲੂਜ਼ ਰੱਖਾਂਗੇ। 6 ਕੁੰਡੇ ਉਲਟੇ ਬਣਾਂਗੇ। 1 2 3 4 5 6 ਜਿਹੜਾ ਆਪਾਂ ਨੇ ਸਿੱਧੀ ਸਾਈਡ ਦੇ ਵਿੱਚ ਪਹਿਲੀ ਸਿਲਾਈ 'ਚ ਐਕਸਟਰਾ ਕੁੰਡਾ ਬਣਾਇਆ ਸੀ, ਇਸ ਨੂੰ ਬਿਨ ਬੁਣਿਆ ਉਤਾਰਾਂਗੇ। 3 ਕੁੰਡੇ ਉਲਟੇ 1 2 3 ਅੱਗੇ 3 ਕੁੰਡੇ ਛੱਡ ਕੇ 1 2 3 ਅੱਗੇ ਦੀ ਸਿਲਾਈ ਇਸ ਤਰ੍ਹਾਂ ਪਿੱਛੇ ਨੂੰ ਪਾ ਕੇ ਇੱਕ ਐਕਸਟਰਾ ਕੁੰਡਾ ਬਣਾਵਾਂਗੇ। ਇਸ ਕੁੰਡੇ ਨੂੰ ਲੂਜ਼ ਰੱਖਾਂਗੇ। 6 ਕੁੰਡੇ ਉਲਟੇ ਬਣਾਂਗੇ। 1 2 3 4 5 6 ਐਕਸਟਰਾ ਕੁੰਡੇ ਨੂੰ ਬਿਨ ਬੁਣੇ ਉਤਾਰਾਂਗੇ। 3 ਕੁੰਡੇ ਉਲਟੇ ਬਣਾਂਗੇ। 1 2 3 ਅੱਗੋਂ 1 2 3 3 ਕੁੰਡੇ ਛੱਡ ਕੇ ਇੱਕ ਐਕਸਟਰਾ ਕੁੰਡਾ ਬਣਾਵਾਂਗੇ। ਇਸ ਕੁੰਡੇ ਨੂੰ ਇਸ ਤਰ੍ਹਾਂ ਲੂਜ਼ ਰੱਖਾਂਗੇ। 6 ਕੁੰਡੇ ਉਲਟੇ ਬਣਾਂਗੇ। 1 2 3 4 5 6 ਐਕਸਟਰਾ ਕੁੰਡੇ ਨੂੰ ਬਿਨ ਬੁਣੇ ਉਤਾਰਾਂਗੇ। 3 ਕੁੰਡੇ ਉਲਟੇ ਬਣਾਂਗੇ। 1 2 3 2 ਸਿਲਾਈਆਂ ਕੰਪਲੀਟ ਹੋ ਗਈਆਂ। ਤੀਸਰੀ ਸਿਲਾਈ ਸਿੱਧੀ ਸਾਈਡ 3 ਕੁੰਡੇ ਉਲਟੇ ਬਣਾਂਗੇ। 1 2 3 ਧਾਗਾ ਦੂਸਰੀ ਸਾਈਡ ਇੱਕ ਐਕਸਟਰਾ ਕੁੰਡਾ ਤੇ ਇੱਕ ਇਹ ਵਾਲਾ ਕੁੰਡਾ। ਐਕਸਟਰਾ ਕੁੰਡੇ ਨੂੰ ਇਸ ਤਰ੍ਹਾਂ ਸਿੱਧਾ ਕਰਕੇ 2 ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ ਬੈਕ ਸਾਈਡ ਤੋਂ। 4 ਕੁੰਡੇ ਸਿੱਧੇ ਬਣਾਂਗੇ। 1 2 3 4 ਇੱਕ ਇਹ ਵਾਲਾ ਐਕਸਟਰਾ ਕੁੰਡਾ ਤੇ ਇੱਕ ਇਹ ਵਾਲਾ ਕੁੰਡਾ ਅੱਗੇ ਦੀ ਸਿਲਾਈ ਪਾ ਕੇ ਨਾ 2 ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ। ਧਾਗਾ ਆਪਣੀ ਸਾਈਡ 3 ਕੁੰਡੇ ਉਲਟੇ 1 2 3 ਇਸ ਐਕਸਟਰਾ ਕੁੰਡੇ ਨੂੰ ਇਸ ਤਰ੍ਹਾਂ ਉਲਟਾ ਕੇ ਬੈਕ ਸਾਈਡ ਤੋਂ 2 ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ। ਧਾਗਾ ਦੂਸਰੀ ਸਾਈਡ ਕਰਕੇ 2 ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ। 4 ਕੁੰਡੇ ਸਿੱਧੇ ਬਣਾਂਗੇ। 1 2 3 4
ਇੱਕ ਇਹ ਐਕਸਟਰਾ ਕੁੰਡਾ ਤੇ ਇੱਕ ਇਹ ਵਾਲਾ ਕੁੰਡਾ। ਅੱਗੇ ਦੀ ਸਿਲਾਈ ਪਾ ਕੇ 2 ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ। ਧਾਗਾ ਆਪਣੀ ਸਾਈਡ 3 ਕੁੰਡੇ ਉਲਟੇ, 1 2 3। ਧਾਗਾ ਦੂਸਰੀ ਸਾਈਡ, ਇਸ ਕੁੰਡੇ ਨੂੰ ਇਸ ਤਰ੍ਹਾਂ ਉਲਟਾ ਕੇ ਬੈਕ ਸਾਈਡ ਤੋਂ 2 ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ। 4 ਕੁੰਡੇ ਸਿੱਧੇ ਬਣਾਂਗੇ, 1 2 3 4। ਇੱਕ ਇਹ ਐਕਸਟਰਾ ਕੁੰਡਾ ਤੇ ਇੱਕ ਇਹ ਵਾਲਾ ਕੁੰਡਾ। ਅੱਗੇ ਦੀ ਸਿਲਾਈ ਪਾ ਕੇ 2 ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ। ਧਾਗਾ ਆਪਣੀ ਸਾਈਡ, ਲਾਸਟ ਦੇ 3 ਕੁੰਡੇ ਉਲਟੇ। ਚੌਥੀ ਸਿਲਾਈ ਉਲਟੀ ਸਾਈਡ, ਸਾਰੀ ਸਿਲਾਈ ਉਲਟੀ ਬੁਣ ਕੇ ਕੰਪਲੀਟ ਕਰਾਂਗੇ। ਇਹਨਾਂ 4 ਸਿਲਾਈਆਂ ਨੂੰ ਵਾਰ-ਵਾਰ ਰਿਪੀਟ ਕਰਦੇ ਜਾਓ ਤੇ ਇੱਕ ਸ਼ਾਨਦਾਰ ਡਿਜ਼ਾਈਨ ਤਿਆਰ ਕਰਦੇ ਜਾਓ। ਵੀਡੀਓ ਨੂੰ ਲਾਈਕ, ਸ਼ੇਅਰ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਥੈਂਕ ਯੂ।